गुड इवनिंग एवरीवन, गुड इवनिंग टू ऑल ऑफ यू। मोस्ट वेलकम टू योर होम चैनल राइट ऑन। जिहड़े भी स्टूडेंट्स मैथ मास्टर कैडर की तैयारी कर रहे हैं जो करना चाहते हैं बहुत ही ईजीली एंड वधिया तरीके नाल इस टॉपिक इस चैनल तो अपनी तैयारी कर सकते हैं। ठीक है जी, टैलीग्राम ग्रुप में ज्वाइन करना ना भूलियो, डिस्क्रिप्शन के लिंक तुहानू मिल जाएगा। आपां अज जो है टॉपिक कंप्लीट कर देना है LPP, काफ़ी सिंपल जा छोटा जा टॉपिक है। ठीक है, वो मैंने बहुत कोशिश की क्वेश्चन लभन की, बट सारे ही रिपीट होने लग गए थे क्वेश्चन, तो जिन्हें मैंने मिले मैं तुहाडे नाल इत्थे शेयर कर रही हूँ। ठीक है, सॉरी फॉर दैट कि आप 100 क्वेश्चन नहीं कर पाए, क्योंकि मोस्टली सारिया चीज़ा रिपीट ने, सेम ने, वार बार उही चीज़ा करी जावांगे, है ना। तो एक ही गल है, मैं क्वेश्चन की नंबरिंग वधाउण दा कोई फायदा नहीं। सो जिन्हें भी क्वेश्चन मैंने मिले LPP बहुत ही सिंपल जहाँ ईजी जहा टॉपिक है। ठीक है, वो मैं सारे थोड़े नाल शेयर कर रही हूँ। इस अलावा हूँ अज की क्लास के ही टॉपिक जो है प्रोपरली कंप्लीट हो जाएगा। कल की क्लास के आप ग्राफिकल मैथड में किमें यूज़ करना है वो रिलेटेड क्वेश्चन किए थे। अज की क्लास के आप जे है थ्रेटिकल क्वेश्चन ने वो करा कि थ्रेटिकल बेस्ड क्वेश्चन किदा के बन सकते हैं। ठीक है, सो जिन्होंने हद तक लाइक नहीं किया लाइक शेयर सबसक्राइब जरूर कर दिए जी अगर तुम फर्स्ट टाइम आए हो तो। एंड छोटी जी इनफॉर्मेशन, आप प्लस टू क्लास का भी एक बैच शुरू किया तो उसमें ज़्यादा तो ज़्यादा प्लीज़ शेयर करियो, इन्ना अगर तुम कर ही सकते हो, है ना। हूँ एक थोड़ी कितने कितने ड्यूटी बनती है तो शेयर जरूर करियो उस। ठीक है, चलो तो बिना टाइम वेस्ट किए स्टार्ट करते हैं। क्वेश्चन नंबर 36 तो 35 क्वेश्चन अपने कल हो गए थे। कहते किहड़ा मैथड है डैश मैथड इज़ अवेलेबल फॉर द सोलविंग LPP। LPP नू सोल्व करने के लिए आप मैथड यूज़ करते हैं। देखो मेरे हैंड रिटन क्वेश्चन ने, सो हैंड राइटिंग थोड़ा जहा इग्नोर करिए। ठीक है, मिले ही नहीं क्वेश्चन, मैं की करा। NWCM रिपीटेशन सी। ठीक है, सेकेंड हैगा अपने को ग्राफिकल मैथड, थर्ड हैगा मेरे को बोथ, हैंड लास्ट हैगा नन। ठीक है जी, क्लियर है। सो अपने को है बी ऑप्शन है विच इज़ राइट ऑलसो, क्लीयर है, ये तो कोई डाउट है ही नहीं। थ्रेटिकल क्वेश्चन ने मिनटा के हो जाएंगे। तो जोड़ा मैथड आप LPP यूज़ करने के लिए करते हैं, है ना, किड़ा मैथड यूज़ करते हैं, ग्राफिकल मैथड इज़ नोन एज। ठीक है, कि जोड़ा आप यूज़ करते हैं। चलो सैकेंड क्वेश्चन अगर आप गल करिए, हाँ जी, क्वेश्चन नंबर 37 है अपने को डुअल ऑफ डुअल। ठीक है, डुअल द डुअल की होंगे है विच इज़ वेरी सिंपल प्राइमल होंगे है, क्लीयर है, तो बिल्कुल सीधा यह क्वेश्चन है और ये नाल जो बेसिक कॉन्सैप्ट ने आप सारे क्लीयर किए होंगे। ठीक है, क्वेश्चन नंबर 38, क्वेश्चन नंबर 38 की है इन द केस ऑफ LPP फिजिबल रीजन की होंगे, फिजिबल रीजन ऑलवेज LPP जो है अपने को होंगी है जी क्लीयर है, कन्वेक्स सैट होंगे, ये आप ऑलरेडी पहला पढ़ चुके हैं कि अपनी LPP का जो रीजन है वह कन्वेक्स होंगे। कन्वेक्स की होंगे, कनकेव की होंगे, भी अपन पता है। अगर किसी भी शेप दे विच तुसी कोई भी दो डॉट्स लै रहे हो किसी भी और उन्होंने मिला के जो लाइन बन रही होगी तो हड्डी फिगर के अंदर ही बन रही है, तो उस फिगर में आप बोलते हैं कन्वेक्स बोलते हैं। अदरवाइज जेकर तुसी कुछ इस तरीके ना फिगर लै रहे हो, ठीक है, मैंने इतने एक पॉइंट लै लिया, इतने एक पॉइंट लै लिया, दोनों ने मिलाया तो तुसी देखो जो लाइन है वो फिगर तो बाहर है, तो इस सैट में आप बोलते हैं कनकेव। तो क्लीयर है कि अपने को जो फिजिबल रीजन बनता है LPP दे हमेशा कनवेक्स बनता है, कदे भी कनकेव नहीं होंगे। ठीक है, क्वेश्चन नंबर 39, क्वेश्चन नंबर 39 के दिता हुआ है इन LPP, LPP जो है वो किस तरीके ना रिप्रजेंट की जाती है, इक्वालिटीज़ के नाल, इनइक्वालिटीज़ के नाल, रेशोज़ के नाल, जो दोनों के नाल, तो क्लीयर है कि दोनों के नाल की जाती है, बोथ इज़ द राइट आंसर। ठीक है, समटाइम्स आप देखते हैं इक्वालिटीज़ भी होंगे ने, समटाइम्स आप देखते हैं इनइक्वालिटीज़ भी होंगे ने। क्वेश्चन नंबर 40, क्वेश्चन नंबर 40 तो हमारी स्क्रीन के ऊपर है, ऑब्जेक्टिव फंक्शन ऑफ LPP, LPP का ऑब्जेक्टिव फंक्शन की होंगे, एक कॉन्सटेंट होंगे है, और फंक्शन टू बी ऑप्टीमाइज वो फंक्शन होंगे जिसनों आपने ऑप्टीमाइज करना है, ज रिलेशन बिटवीन द वेरीएबल्स या फिर जो वेरीएबल्स ने उन्होंने रिलेशन आप ऑब्जेक्टिव फंक्शन बोलते हैं। सो अपने को जो ऑब्जेक्टिव फंक्शन होंगे जिसनों आप मैक्सीमाइज या मिनीमाइज करना होंगे उसको आप बोलते हैं ऑब्जेक्टिव फंक्शन बोलते हैं। ठीक है, और फंक्शन जिसनों ऑप्टीमाइज करना हो, मैक्सीमाइज या मिनीमाइज करना हो, दैट इज नोन एज ऑब्जेक्टिव फंक्शन। सो विच ऑप्शन इज राइट है, बी इज द राइट आंसर। क्वेश्चन नंबर 41, क्वेश्चन नंबर 41 देखो, विच ऑफ द फॉलोइंग साइन इज कैन नॉट बी इन LPP, LPP दे विच केड़ा साइन है जो नहीं होंगा। देखो इधर दे साइन आप देखते हैं जिदे नाल इक्वालिटी होंगी, ये तो कोई डाउट नहीं है, ग्रेटर दैन इक्वल टू भी हो सकता है, लैस दैन इक्वल टू भी हो सकता है, कल्ला अगर आप गल करिए सिर्फ तो सिर्फ लैस दैन या सिर्फ तो सिर्फ मतलब वह सिंबल जिदे विच इक्वालिटी नहीं हैगी वो कभी भी LPP दे विच नहीं होंगे। तुसी कोई मर्जी क्वेश्चन देख लियो तो हमारे को इक्वालिटी हो सकती है, इनइक्वालिटी दे विच भी तुहाडे कोल नाल इक्वल टू होएगा ही होएगा। सी इज़ द राइट आंसर है, और कि सी अपने को जो इदा का सिंबल है वह कभी भी यूज़ नहीं किया जाता LPP दे विच। ठीक है जी, क्वेश्चन नंबर 42,
क्वेश्चन नंबर 42 ਦੇ ਵਿੱਚ ਦੇਖੋ ਕਿ ਦਿੱਤਾ ਹੋਇਆ ਇਫ ਦਾ ਪ੍ਰਾਈਮਲ ਹੈਜ਼ ਅਨਰੈਸਟ੍ਰਿਕਟਿਡ ਵੇਰੀਏਬਲ ਦੈਨ ਇਟਸ ਡੂਅਲ ਹੈਜ਼ ਕਹਿੰਦੇ ਅਗਰ ਪ੍ਰਾਈਮਲ ਦੇ ਵਿੱਚ ਅਨਰੈਸਟ੍ਰਿਕਟਿਡ ਵੇਰੀਏਬਲ ਨੇ ਤਾਂ ਇਸੇ ਡੂਅਲ ਦੇ ਵਿੱਚ ਕੀ ਹੋਣਗੇ ਅਨਰੈਸਟ੍ਰਿਕਟਿਡ ਵੇਰੀਏਬਲ ਹੋਏਗਾ ਇਕੁਅਲ ਟਾਈਪ ਹੋਏਗਾ ਡੂਅਲ ਡਜ਼ ਨਾਟ ਐਗਜ਼ਿਸਟ ਜਾਂ ਨਨ ਤਾਂ ਹੁਣ ਇਹ ਤਾਂ ਬਹੁਤ ਹੀ ਸਿੰਪਲ ਜਿਹਾ ਹੈ ਆਪਾਂ ਨੂੰ ਪਤਾ ਹੈ ਕਿ ਇਸਦੇ ਡੂਅਲ ਦੇ ਵਿੱਚ ਕੀ ਹੋਏਗਾ ਇਕੁਅਲ ਟਾਈਪ ਹੋਏਗਾ ਮਤਲਬ ਅਗਰ ਤੁਹਾਡੇ ਕੋਲ ਪ੍ਰਾਈਮਲ ਦੇ ਵਿੱਚ ਅਨਰੈਸਟ੍ਰਿਕਟਿਡ ਹੈ ਤਾਂ ਆਪਣੇ ਕੋਲ ਡੂਅਲ ਦੇ ਵਿੱਚ ਕੀ ਹੋਏਗਾ ਇਕੁਅਲ ਹੋਏਗਾ ਔਰ ਅਗਰ ਡੂਅਲ ਉਹਦੇ ਵਿੱਚ ਪ੍ਰਾਈਮਲ ਦੇ ਵਿੱਚ ਇਕੁਅਲ ਟਾਈਪ ਹੈ ਤਾਂ ਆਪਣੇ ਕੋਲ ਕੀ ਹੋਏਗਾ ਅਨਰੈਸਟ੍ਰਿਕਟਿਡ ਹੋਏਗਾ ਹੈ ਨਾ ਅਤੇ ਇੱਕ ਦੂਸਰੇ ਦੇ ਓਪੋਜ਼ਿਟ ਹੁੰਦੇ ਨੇ ਇਹ ਬਿਲਕੁਲ ਹੀ ਸਿੰਪਲ ਜਿਹਾ ਸੀਗਾ ਇਹ ਕੁਐਸਚਨ ਨੈਕਸਟ ਅਗਰ ਆਪਾਂ ਗੱਲ ਕਰੀਏ ਕੁਐਸਚਨ ਨੰਬਰ 43 ਕੁਐਸਚਨ ਨੰਬਰ 43 ਦੇ ਵਿੱਚ ਦੇਖੋ ਜੀ ਕੀ ਦਿੱਤਾ ਹੋਇਆ ਇਨਫੀਜ਼ੀਬਿਲਟੀ ਇਨਫੀਜ਼ੀਬਿਲਟੀ ਦਾ ਮਤਲਬ ਕੀ ਹੋ ਜਾਂਦਾ ਹੈ ਕਿ ਜਿਹੜਾ ਆਪਣੇ ਕੋਲ ਐਲ ਪੀ ਪੀ ਮਾਡਲ ਬਣੇ ਆ ਉਸਦੇ ਵਿੱਚ ਕਿੰਨੇ ਸਲਿਊਸ਼ਨਸ ਨੇ ਦ ਨੰਬਰ ਆਫ ਸਲਿਊਸ਼ਨਸ ਆਪਾਂ ਨੇ ਦੱਸਣੇ ਨੇ ਕਮ ਸੇ ਕਮ ਇੱਕ ਸਲਿਊਸ਼ਨ ਹੈ ਕੋਈ ਵੀ ਸਲਿਊਸ਼ਨ ਨਹੀਂ ਹੈਗਾ ਇਨਫੀਨਾਈਟ ਸਲਿਊਸ਼ਨਸ ਨੇ ਜਾਂ ਘੱਟੋ ਘੱਟ ਦੋ ਸਲਿਊਸ਼ਨ ਨੇ ਦੇਖੋ ਇੱਦਾਂ ਦਾ ਤਾਂ ਕੋਈ ਚੀਜ਼ ਨਹੀਂ ਹੈ ਕਿ ਕਮ ਸੇ ਕਮ ਇੱਕ ਜਾਂ ਕਮ ਦੋ ਹੈ ਨਾ ਜਾਂ ਤਾਂ ਸਲਿਊਸ਼ਨ ਹੋਣਗੇ ਜਾਂ ਨਹੀਂ ਹੋਣਗੇ ਤਾਂ ਐਟਲੀਸਟ 1 ਅਤੇ ਐਟਲੀਸਟ 2 ਵਾਲਾ ਤਾਂ ਕੋਈ ਬਣਿਆ ਹੀ ਨਹੀਂ ਆਪਣੇ ਕੋਲ ਹੈ ਨਾ ਇਨਫੀਜ਼ੀਬਿਲਟੀ ਦਾ ਮਤਲਬ ਕੀ ਹੁੰਦਾ ਇਨਫੀਜ਼ੀਬਿਲਟੀ ਦਾ ਮਤਲਬ ਹੀ ਇਹੀ ਹੁੰਦਾ ਆਪਣੇ ਕੋਲ ਕਿ ਆਪਣੇ ਕੋਲ ਜਿਹੜਾ ਸਲਿਊਸ਼ਨ ਹੈ ਉਹ ਨਹੀਂ ਬਣਿਆ ਅਗਰ ਸਲਿਊਸ਼ਨ ਨਹੀਂ ਬਣਿਆ ਤਾਂ ਕਲੀਅਰ ਹੈ ਕਿ ਆਪਣਾ ਆਨਸਰ ਇਹਨਾਂ ਸਾਰਿਆਂ ਦੇ ਵਿੱਚੋਂ ਕੀ ਹੋਏਗਾ ਏ ਬੀ ਸੀ ਜਾਂ ਡੀ ਜਦੋਂ ਕੋਈ ਸਲਿਊਸ਼ਨ ਹੀ ਨਹੀਂ ਹੈਗਾ ਤਾਂ ਆਪਣੇ ਕੋਲ ਨੰਬਰ ਆਫ ਸਲਿਊਸ਼ਨਸ ਕੀ ਹੋਣਗੇ ਜੀ ਜ਼ੀਰੋ ਹੋਣਗੇ ਸਿੰਪਲ ਹੈ ਨਾ ਕੁਐਸਚਨ ਨੰਬਰ 44 ਕੁਐਸਚਨ ਨੰਬਰ 44 ਦੇ ਵਿੱਚ ਦੇਖੋ ਇਨ ਗ੍ਰਾਫਿਕਲ ਸੋਲਿਊਸ਼ਨ ਦੇ ਵਿੱਚ ਜਿਹੜਾ ਫਿਜ਼ੀਬਲ ਰੀਜ਼ਨ ਹੈ ਵਿਰ ਆਲ ਦ ਕੰਸਟ੍ਰੇਂਟਸ ਆਰ ਸੈਟਿਸਫਾਈਸ ਜਿੱਥੇ ਸਾਰੀਆਂ ਹੀ ਕੰਸਟ੍ਰੇਂਟ ਸੈਟਿਸਫਾਈ ਨੇਗੀਆਂ ਐਨੀ ਵਨ ਕਿੱਥੇ ਸਿਰਫ ਇੱਕ ਹੋ ਰਹੀ ਹੈ ਕੋਈ ਵੀ ਐਨੀ ਵਨ ਦਾ ਮਤਲਬ ਹੈ ਜਿੰਨੀਆਂ ਵੀ ਗਿਵਨ ਨੇ ਉਹਨਾਂ ਵਿੱਚੋਂ ਕੋਈ ਵੀ ਇੱਕ ਓਨਲੀ ਵਨ ਮਤਲਬ ਸਿਰਫ ਇੱਕ ਐਨੀ ਵਨ ਆਫ ਦਾ ਕੰਡੀਸ਼ਨ ਜਾਂ ਇਹਨਾਂ ਤਿੰਨਾਂ ਕੰਡੀਸ਼ਨਸ ਦੇ ਵਿੱਚ ਕੋਈ ਵੀ ਕੰਡੀਸ਼ਨ ਤੁਸੀਂ ਅਪਲਾਈ ਕਰ ਸਕਦੇ ਹੋ ਜਦੋਂ ਆਪਾਂ ਫਿਜ਼ੀਬਲ ਰੀਜ਼ਨ ਦੀ ਗੱਲ ਕਰਦੇ ਹਾਂ ਤਾਂ ਆਪਾਂ ਇੱਦਾਂ ਨਹੀਂ ਕਹਾਂਗੇ ਕਿ ਹਾਂਜੀ ਇਹ ਵਾਲੀ ਕੰਸਟ੍ਰੇਨ ਹੀ ਹੋਏਗੀ ਜਾਂ ਸਿਰਫ ਇੱਕ ਦੇ ਨਾਲ ਸਲਿਊਸ਼ਨ ਮਿਲਦਾ ਤਾਂ ਜਿੰਨੀਆਂ ਵੀ ਕੰਸਟ੍ਰੇਨਸ ਆਪਣੇ ਕੋਲ ਹੁੰਦੀਆਂ ਆਪਾਂ ਉਹਨਾਂ ਸਾਰਿਆਂ ਦਾ ਕਾਮਨ ਪਾਰਟ ਦੇਖਦੇ ਹਾਂ ਜਿਵੇਂ ਕਿ ਕੱਲ੍ਹ ਤੁਸੀਂ ਗ੍ਰਾਫਿਕਲ ਮੈਥਡ ਨਾਲ ਜਦੋਂ ਕੁਐਸਚਨ ਸੋਲਵ ਕੀਤੇ ਤਾਂ ਯੂ ਆਲ ਨੋ ਦੈਟ ਕਿ ਆਪਾਂ ਸਭ ਦਾ ਕਾਮਨ ਪਾਰਟ ਦੇਖਦੇ ਹਾਂ ਤਾਂ ਆਪਾਂ ਸਾਰੀਆਂ ਹੀ ਕੰਸਟ੍ਰੇਨਸ ਨੂੰ ਯੂਜ਼ ਕਰਦੇ ਹਾਂ ਤਾਂ ਇਹ ਆਪਣੇ ਕੋਲ ਕੀ ਹੋਏਗਾ ਰਾਈਟ ਆਨਸਰ ਹੋਏਗਾ ਠੀਕ ਹੈ ਕੁਐਸਚਨ ਨੰਬਰ 45 ਕੁਐਸਚਨ ਨੰਬਰ 45 ਦੇਖੋ ਜੀ ਕੀ ਹੈ ਇੱਕ ਐਲ ਪੀ ਪੀ ਜਿਸ ਦੇ ਵਿੱਚ ਸਿਰਫ ਇੱਕੋ ਹੀ ਆਪਟੀਮਲ ਸੋਲਿਊਸ਼ਨ ਹੁੰਦਾ ਦੋ ਆਪਟੀਮਲ ਸੋਲਿਊਸ਼ਨ ਹੁੰਦੇ ਨੇ ਜਾਂ ਤਿੰਨ ਆਪਟੀਮਲ ਸੋਲਿਊਸ਼ਨ ਹੁੰਦੇ ਨੇ ਐਲ ਪੀ ਪੀ ਦੇ ਵਿੱਚ ਕਲੀਅਰ ਹੈ ਜੀ ਇੱਕ ਆਪਟੀਮਲ ਸੋਲਿਊਸ਼ਨ ਹੋਏਗਾ ਆਪਟੀਮਲ ਸੋਲਿਊਸ਼ਨ ਕਿਹੜਾ ਹੁੰਦਾ ਉਹ ਸੋਲਿਊਸ਼ਨ ਜਿਸ ਨੂੰ ਮੈਕਸੀਮਾਈਜ਼ ਜਾਂ ਮਿਨੀਮਾਈਜ਼ ਕੀਤਾ ਜਾਂਦਾ ਤਾਂ ਇਟ ਇਜ਼ ਵੈਰੀ ਸਿੰਪਲ ਕਿ ਆਪਣੇ ਕੋਲ ਜੋ ਸੋਲਿਊਸ਼ਨ ਹੈ ਉਹ ਕੀ ਹੋਏਗਾ ਵਨ ਹੁੰਦਾ ਇੱਦਾਂ ਤਾਂ ਨਹੀਂ ਹੈ ਕਿ ਤੁਹਾਡੇ ਕੋਲ ਦੋ ਆਪਟੀਮਲ ਸੋਲਿਊਸ਼ਨ ਨੇ ਦੋ ਵੈਲਿਊਜ਼ ਤੁਹਾਡੇ ਕੋਲ ਮੈਕਸੀਮਾਈਜ਼ ਨੇ ਜਾਂ ਦੋ ਵੈਲਿਊਜ਼ ਮਿਨੀਮਮ ਨੇ ਹੈ ਨਾ ਸਿੰਪਲ ਜੀ ਗੱਲ ਹੈ ਤਾਂ ਕਲੀਅਰ ਹੈ ਸੋਰੀ ਇਸ ਨੂੰ ਆਪਾਂ ਰਿਪੀਟ ਕਰਦੇ ਹਾਂ ਦੇਖੋ ਇਸ ਦੇ ਵਿੱਚ ਕੀ ਹੈ ਵਨ ਆਪਟੀਮਲ ਸੋਲਿਊਸ਼ਨ ਹੀ ਆਏਗਾ ਇੱਕ ਐਲ ਪੀ ਪੀ ਦੇ ਵਿੱਚ ਦੋ ਆਪਟੀਮਲ ਸੋਲਿਊਸ਼ਨ ਵੀ ਹੋ ਸਕਦੇ ਨੇ ਠੀਕ ਹੈ ਸੋ ਦੇਖੋ ਅਗਰ ਤਾਂ ਤੁਹਾਡੇ ਕੋਲ ਕਿਸੇ ਵੀ ਐਲ ਪੀ ਪੀ ਦੇ ਵਿੱਚ ਇੱਕ ਆਪਟੀਮਲ ਸੋਲਿਊਸ਼ਨ ਹੈ ਦੈਟਸ ਓਕੇ ਠੀਕ ਹੈ ਬਟ ਸਮਟਾਈਮ ਤੁਸੀਂ ਦੇਖਦੇ ਹੋ ਵੀ ਇਸ ਏ ਪੁਆਇੰਟ ਵੀ ਮੈਕਸੀਮਮ ਹੈ ਏ ਪੁਆਇੰਟ ਵੀ ਮੈਕਸੀਮਮ ਮਤਲਬ ਦੋ ਆਪਟੀਮਲ ਸੋਲਿਊਸ਼ਨ ਤੁਹਾਡੇ ਕੋਲ ਆ ਜਾਂਦੇ ਨੇ ਅਗਰ ਤੁਹਾਡੇ ਕੋਲ ਦੋ ਆਪਟੀਮਲ ਸੋਲਿਊਸ਼ਨ ਆ ਜਾਂਦੇ ਨੇ ਤਾਂ ਇਸ ਕੇਸ ਦੇ ਵਿੱਚ ਇਸ ਲਾਈਨ ਦੇ ਉੱਪਰ ਜਿੰਨੇ ਵੀ ਸੋਲਿਊਸ਼ਨਸ ਬਣਨਗੇ ਉਹ ਸਾਰੇ ਹੀ ਸੋਲਿਊਸ਼ਨਸ ਹੋਣਗੇ ਆਪਟੀਮਲ ਸੋਲਿਊਸ਼ਨਸ ਹੋਣਗੇ ਤਾਂ ਅਗਰ ਤੁਹਾਡੇ ਕੋਲ ਦੋ ਵੈਲਿਊਜ਼ ਇੱਦਾਂ ਦੀਆਂ ਆ ਜਾਂਦੀਆਂ ਨੇ ਜੋ ਕਿ ਆਪਟੀਮਾਈਜ਼ ਨੇ ਤਾਂ ਤੁਸੀਂ ਕਹੋਗੇ ਕਿ ਤੁਹਾਡੇ ਕੋਲ ਕਿੰਨੇ ਆਪਟੀਮਲ ਸੋਲਿਊਸ਼ਨਸ ਨੇ ਇਨਫੀਨਾਈਟ ਆਪਟੀਮਲ ਸੋਲਿਊਸ਼ਨਸ ਨੇ ਸੋ ਇਹਦੇ ਵਿੱਚ ਜੋ ਰਾਈਟ ਆਨਸਰ ਹੋ ਜਾਂਦਾ ਹੈ ਦੈਟ ਇਜ਼ ਦਾ ਆਪਸ਼ਨ ਡੀ ਨਨ ਆਫ ਦੀਸ 1, 2, 3 ਤਿੰਨਾਂ ਦੇ ਵਿੱਚ ਕੁਛ ਨਹੀਂ ਕਹਿ ਸਕਦੇ ਕੁਛ ਵੀ ਅਕੋਰਡਿੰਗ ਟੂ ਕੁਐਸਚਨ ਹੋ ਸਕਦਾ ਹੈ ਠੀਕ ਹੈ ਜੀ ਕੁਐਸਚਨ ਨੰਬਰ 46 ਕੁਐਸਚਨ ਨੰਬਰ 46 ਦੇ ਵਿੱਚ ਦੇਖੋ ਕਿ ਦਿੱਤਾ ਹੋਇਆ ਐਨੀ ਸੋਲਿਊਸ਼ਨ ਆਫ ਦ ਜਨਰਲ ਐਲ ਪੀ ਪੀ ਵਿੱਚ ਆਲਸੋ ਸੈਟਿਸਫਾਈ ਅ ਨੋਨ ਨੈਗੇਟਿਵ ਰਿਸਟ੍ਰਿਕਸ਼ਨ ਆਫ ਦ ਪ੍ਰੋਬਲਮ ਇਜ਼ ਕਾਲਡ ਕੋਈ ਵੀ ਸੋਲਿਊਸ਼ਨ ਐਲ ਪੀ ਪੀ ਦਾ ਠੀਕ ਹੈ ਜਿਹਦੇ ਵਿੱਚ ਨੋਨ ਨੈਗੇਟਿਵ ਰਿਸਟ੍ਰਿਕਸ਼ਨਸ ਹੁੰਦੀਆਂ ਨੇ ਤਾਂ ਦੱਸੋ ਉਸਨੂੰ ਆਪਾਂ ਆਪਟੀਮਲ ਸੋਲਿਊਸ਼ਨ ਬੋਲਦੇ ਹਾਂ ਫਿਜ਼ੀਬਲ ਸੋਲਿਊਸ਼ਨ ਬੋਲਦੇ ਹਾਂ ਜਾਂ ਆਰਡਨਰੀ ਸੋਲਿਊਸ਼ਨ ਬੋਲਦੇ ਹਾਂ ਸੋ ਇਹਦੇ ਵਿੱਚ ਤਾਂ ਆਈ ਥਿੰਕ ਸੋ ਕਿਸੇ ਨੂੰ ਵੀ ਕੋਈ ਵੀ ਡਾਊਟ ਹੋਣਾ ਹੀ ਨਹੀਂ ਕਲੀਅਰ ਹੈ ਕਿ ਜੋ ਸੋਲਿਊਸ਼ਨ ਹੈ ਆਪਣਾ ਠੀਕ ਹੈ ਜੋ ਕਿ ਸੋਲਿਊਸ਼ਨ ਹੈ ਉਹ ਆਪਣਾ ਫਿਜ਼ੀਬਲ ਸੋਲਿਊਸ਼ਨ ਹੁੰਦਾ ਹੈ ਸਿੰਪਲ ਕੁਐਸਚਨ ਨੰਬਰ 47 ਕੁਐਸਚਨ ਨੰਬਰ 47 ਟਾਈਪਸ ਆਫ ਦ ਕਨਵਿਕਸ ਪੋਲੀਗਨ ਪੋਲੀਗਨ ਜੋ ਕਿ ਕਨਵਿਕਸ ਹੈ ਕਿ ਉਹ ਹੈਪਟਾਗਨ ਹੈ ਹੈਕਸਾਗਨ ਹੈ ਆਕਟਾਗਨ ਹੈ ਜਾਂ ਆਲ ਆਫ ਦੀਸ ਦੇਖੋ ਹੈਪਟਾਗਨ ਕਿਹੜੀ ਸ਼ੇਪ ਹੁੰਦੀ ਹੈ ਜਿਹਦੇ ਵਿੱਚ 7 ਸਾਈਡਸ ਹੁੰਦੀਆਂ ਨੇ ਹੈਕਸਾਗਨ ਕਿਹੜੀ ਸ਼ੇਪ ਹੁੰਦੀ ਹੈ ਜਿਹਦੇ ਵਿੱਚ 6 ਸਾਈਡਸ ਹੁੰਦੀਆਂ ਨੇ ਆਕਟਾਗਨ ਕਿਹੜੀ ਹੁੰਦੀ ਹੈ ਜਿਹਦੇ ਵਿੱਚ 8 ਸਾਈਡਸ ਹੁੰਦੀਆਂ ਨੇ ਤਾਂ ਮਤਲਬ ਅਗਰ ਤੁਸੀਂ ਕਿੱਦਾਂ ਦੀ ਵੀ ਸ਼ੇਪ ਬਣਾ ਲਓ ਤਾਂ ਇਹ ਸਾਰੀਆਂ ਹੀ ਕਨਵੈਕਸ ਨੇ ਕਿਉਂਕਿ ਅਗਰ ਤੁਸੀਂ ਇੱਕ ਪੁਆਇੰਟ ਲੈ ਲਓ ਕਿਸੇ ਜਗ੍ਹਾ 'ਤੇ ਦੂਸਰਾ ਪੁਆਇੰਟ ਲੈ ਲਓ ਮਿਲਾ ਦਿਓ ਤਾਂ ਉਹ ਤੁਹਾਡੇ ਕੋਲ ਲਾਈਨ ਉਸ ਸ਼ੇਪ ਦੇ ਅੰਦਰ ਉਸ ਫਿਗਰ ਦੇ ਅੰਦਰ ਹੀ ਹੋਏਗੀ ਸੋ ਆਲ ਆਫ ਦੀਜ਼ ਇਜ਼ ਦਾ ਰਾਈਟ ਆਨਸਰ ਫੋਰ ਦਿਸ ਠੀਕ ਹੈ ਤਾਂ ਚਾਰੋਂ ਹੀ ਤਿੰਨੋਂ ਹੀ ਆਪਣੇ ਕੋਲ ਕੀ ਨੇਗੀਆਂ ਪੋਲੀਗਨਸ ਨੇ ਕਨਵੈਕਸ ਪੋਲੀਗਨਸ ਨੇ ਕੁਐਸਚਨ ਨੰਬਰ 48
क्वेश्चन नंबर 48 ਦੇ ਵਿੱਚ ਗ੍ਰਾਫੀਕਲ ਮੈਥਡ ਇਜ਼ ਯੂਜ਼ਡ ਵੈਨ ਦ ਡਿਸੀਜਨ ਵੇਰੀਏਬਲਸ ਆਰ ਗ੍ਰਾਫੀਕਲ ਮੈਥਡ ਕਦੋਂ ਯੂਜ਼ ਕੀਤਾ ਜਾਂਦਾ ਹੈ ਜਦੋਂ ਤੁਹਾਡੇ ਕੋਲ ਮੋਰ ਦੈਨ 3 ਡਿਸੀਜਨ ਵੇਰੀਏਬਲਸ ਨੇ 2 ਡਿਸੀਜਨ ਵੇਰੀਏਬਲਸ ਨੇ 1 ਡਿਸੀਜਨ ਵੇਰੀਏਬਲ ਹੈ ਜਾਂ 3 ਡਿਸੀਜਨ ਵੇਰੀਏਬਲਸ ਨੇ ਤੁਸੀਂ ਕਿੰਨੇ ਕੁਐਸਚਨ ਕੀਤੇ ਆ ਕੱਲ ਸਭ ਦੇ ਵਿੱਚ ਤੁਸੀਂ ਦੇਖਿਆ ਕਿ x ਔਰ y ਤੋਂ ਇਲਾਵਾ ਥਰਡ ਕੁਝ ਹੁੰਦਾ ਹੀ ਨਹੀਂ ਸੀ ਜਾਂ x ਸੀ ਜਾਂ y ਸੀ ਥਰਡ ਕੁਝ ਵੀ ਨਹੀਂ ਸੀ ਤਾਂ ਕਲੀਅਰ ਹੈ ਕਿ ਤੁਹਾਡੇ ਕੋਲ ਡਿਸੀਜਨ ਵੇਰੀਏਬਲ ਤਾਂ ਸਿਰਫ ਦੋ ਹੀ ਹੋਣਗੇ ਤਾਂ ਹੀ ਤੁਸੀਂ ਗ੍ਰਾਫੀਕਲ ਮੈਥਡ ਨੂੰ ਯੂਜ਼ ਕਰ ਸਕਦੇ ਹੋ ਅਦਰਵਾਈਜ਼ ਵੀ ਵਿਲ ਯੂਜ਼ ਅਨਦਰ ਮੈਥਡ ਜੋ ਕਿ ਆਪਣੇ ਸਿਲੇਬਸ 'ਚ ਹੈ ਠੀਕ ਹੈ ਕੁਐਸਚਨ ਨੰਬਰ 49 ਕੁਐਸਚਨ ਨੰਬਰ 49 ਦੇ ਵਿੱਚ ਕੀ ਦਿੱਤਾ ਵਿਚ ਆਫ ਦ ਫੋਲੋਇੰਗ ਇਜ਼ ਅ ਕੰਪਲੀਮੈਂਟ ਸੋਰੀ ਕੰਪੋਨੈਂਟ ਨੋਟ ਕੰਪਲੀਮੈਂਟ ਕੰਪੋਨੈਂਟ ਆਫ ਅ ਐਲਪੀਪੀ ਮਾਡਲ ਐਲਪੀਪੀ ਮਾਡਲ ਦਾ ਜੋ ਕੰਪੋਨੈਂਟ ਹੈ ਉਹ ਕਿਹੜਾ ਹੈ ਕੰਸਟ੍ਰੇਂਟਸ ਨੇ ਡਿਸੀਜਨ ਵੇਰੀਏਬਲ ਹੈ ਓਬਜੈਕਟਿਵ ਫੰਕਸ਼ਨ ਹੈ ਜਾਂ ਸਾਰੇ ਹੀ ਨੇ ਤਾਂ ਆਪਾਂ ਨੂੰ ਪਤਾ ਹੈ ਕਿ ਸਾਰੇ ਹੀ ਨੇ ਆਪਾਂ ਐਲਪੀਪੀ ਦੇ ਕੁਐਸਚਨਸ ਕੀਤੇ ਹੈ ਕਨਸੈਪਟ ਕਲੀਅਰ ਕੀਤੇ ਹੈ ਆਪਾਂ ਨੂੰ ਪਤਾ ਹੈ ਕਿ ਕੰਸਟ੍ਰੇਂਟਸ ਵੀ ਇਜ਼ ਦਾ ਇੱਕ ਪਾਰਟ ਹੈ ਡਿਸੀਜਨ ਵੇਰੀਏਬਲ ਵੀ ਇਜ਼ ਦਾ ਇੱਕ ਪਾਰਟ ਹੈ ਓਬਜੈਕਟਿਵ ਫੰਕਸ਼ਨ ਤਾਂ ਹੈ ਹੀ ਉਸਦੇ ਬਿਨਾਂ ਤਾਂ ਕੋਈ ਗਤੀ ਨਹੀਂ ਹੈ ਨਾ ਤਾਂ ਕੁਐਸਚਨ ਨੰਬਰ 50 ਲਾਸਟ ਕੁਐਸਚਨ ਠੀਕ ਹੈ ਇਹ ਆਪਣਾ ਲਾਸਟ ਕੁਐਸਚਨ ਹੈ ਇਸ ਤੋਂ ਬਾਅਦ ਆਪਣਾ ਟੋਪਿਕ ਕੰਪਲੀਟ ਹੈ ਔਰ ਸਟਿਲ ਕੋਈ ਡਾਊਟ ਹੋਇਆ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਪੁੱਛਿਓ ਲਾਸਟ ਕੁਐਸਚਨ ਕੀ ਹੈ ਦ ਸ਼ੇਡਡ ਰੀਜ਼ਨ ਸ਼ੇਡਡ ਰੀਜ਼ਨ ਦੱਸਣਾ ਹੈ ਐਕਸ ਪਲੱਸ ਵਾਈ ਲੈਸ ਦੈਨ ਇਕੁਅਲ ਟੂ 6 ਦਾ ਕਿ ਓਰੀਜਨ ਵੱਲ ਨੂੰ ਨਹੀਂ ਹੈਗਾ ਓਰੀਜਨ ਵੱਲ ਨੂੰ ਹੈਗਾ ਆਈਦਰ ਮਤਲਬ ਜਾਂ ਤਾਂ ਸਲਿਊਸ਼ਨ ਹੈ ਜਾਂ ਸਲਿਊਸ਼ਨ ਨਹੀਂ ਹੈ ਮਤਲਬ ਆਈਦਰ ਸਾਈਡ ਕਿਸੇ ਵੀ ਸਾਈਡ ਦੇ ਉੱਪਰ ਇੱਥੇ ਮੈਂ ਕੋਮਾਸ ਲਗਾਏ ਹੋਏ ਨੇ ਤਾਂ ਆਈਦਰ ਸਾਈਡ ਦੇ ਉੱਪਰ ਹੈ ਜਾਂ ਕਿਸੇ ਵੀ ਸਾਈਡ ਦੇ ਉੱਪਰ ਨਹੀਂ ਹੈ ਠੀਕ ਹੈ ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਪਤਾ ਹੈ ਕਿ ਜਦੋਂ ਵੀ ਆਪਾਂ ਨੇ ਚੈੱਕ ਕਰਨਾ ਹੁੰਦਾ ਆਪਾਂ ਐਕਸ ਔਰ ਵਾਈ ਦੀ ਜਗ੍ਹਾ ਤੇ ਓਰੀਜਨ ਪੁੱਟ ਕਰ ਦਿੰਦੇ ਹਾਂ ਤੇ ਉਸਨੂੰ ਪੁੱਟ ਕਰ ਦਿਆ ਤਾਂ ਆਪਾਂ ਨੂੰ ਪਤਾ ਲੱਗ ਗਿਆ ਕਿ ਤਾਂ ਟਰੂ ਆ ਗਿਆ 0 ਇਜ਼ ਲੈਸ ਦੈਨ 6 ਤਾਂ ਟਰੂ ਆ ਗਿਆ ਅਗਰ ਟਰੂ ਆ ਗਿਆ ਤਾਂ ਜਿਹੜਾ ਆਪਣੇ ਕੋਲ ਜੋ ਵੀ ਲਾਈਨ ਬਣ ਰਹੀ ਹੈ ਤਾਂ ਉਸਦਾ ਜਿਹੜਾ ਏਰੀਆ ਸ਼ੇਡ ਹੋਏਗਾ ਉਹ ਕਿਸ ਵੱਲ ਨੂੰ ਹੋਏਗਾ ਜੀ ਓਰੀਜਨ ਵੱਲ ਨੂੰ ਹੀ ਤਾਂ ਹੋਊਗਾ ਤਾਂ ਕਲੀਅਰ ਹੈ ਕਿ ਆਪਣੇ ਕੋਲ ਕਿਹੜੀ ਆਪਸ਼ਨ ਆ ਜਾਂਦੀ ਹੈ ਫਿਰ ਬੀ ਆਪਸ਼ਨ ਰਾਈਟ ਆ ਜਾਂਦੀ ਹੈ ਠੀਕ ਹੈ ਕਲੀਅਰ ਹੈ ਚਲੋ ਤਾਂ ਇਹ ਸੀ ਆਪਣਾ ਐਲਪੀਪੀ ਜੋ ਕਿ ਹੋ ਗਿਆ ਕੰਪਲੀਟ ਸਟਿਲ ਕਿਸੇ ਨੂੰ ਵੀ ਕੋਈ ਵੀ ਡਾਊਟ ਹੋਏ ਅਗੇਨ ਯੂ ਕੈਨ ਆਸਕ ਇਨ ਦ ਕਮੈਂਟ ਸੈਕਸ਼ਨ ਐਂਡ ਨੈਕਸਟ ਜੋ ਵੀਡੀਓ ਹੋਏਗੀ ਉਸ ਦੇ ਵਿੱਚ ਆਪਾਂ ਨੰਬਰ ਥਿਊਰੀ ਟੋਪਿਕ ਨੂੰ ਸ਼ੁਰੂ ਕਰਾਂਗੇ ਕਿਉਂਕਿ ਨੰਬਰ ਥਿਊਰੀ ਵਾਸਤੇ ਬਹੁਤ ਸਾਰੇ ਮਤਲਬ ਆਪਣੇ ਵਿੱਚੋਂ ਹੀ ਹੈ ਨਾ ਜੋ ਤਿਆਰੀ ਕਰ ਰਹੇ ਹਾਂ ਆਪਾਂ ਸਟੂਡੈਂਟਸ ਕਹਿ ਰਹੇ ਸੀ ਕਿ ਨੰਬਰ ਥਿਊਰੀ ਨੂੰ ਸਟਾਰਟ ਕਰ ਤਾਂ ਅਗਲਾ ਟੋਪਿਕ ਨੰਬਰ ਥਿਊਰੀ ਹੋਏਗਾ ਉਸਨੂੰ ਥੋੜ੍ਹਾ ਜਿਹਾ ਰਿਵਾਈਜ਼ ਕਰ ਲੈਣਾ ਠੀਕ ਹੈ ਦੈਟਸ ਇਟ ਤਾਂ ਰਿਕਾਰਡ ਕਲਾਸਿਸ ਵੀ ਅਪਲੋਡ ਕਰਾਂਗੇ ਲਾਈਵ ਆਪਣੀ ਮੈਰਾਥੋਨ ਲੱਗੂਗੀ ਮੈਰਾਥੋਨ ਜਦੋਂ ਵੀ ਲੱਗੀ ਉਹਦਾ ਜੋ ਇਨਫੋਰਮੇਸ਼ਨ ਹੈ ਉਹ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਸੈਂਡ ਕਰ ਦੇਣੀ ਹੈ ਟੈਲੀਗ੍ਰਾਮ ਗਰੁੱਪ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਜੁਆਇਨ ਕਰ ਲਿਓ ਐਂਡ ਡੋਂਟ ਫੋਰਗੇਟ ਟੂ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਕਮੈਂਟ ਕਰਕੇ ਜ਼ਰੂਰ ਦੱਸਿਓ ਕਲਾਸ ਕਿਵੇਂ ਲੱਗੀ ਥੈਂਕ ਯੂ